ਉੱਥੇ ਆਪਣੇ ਸਾਹ ਨੂੰ ਗੱਲ ਲੈਣਾ, ਸਾਹ ਨੂੰ ਗੱਲ ਆਪਣੇ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ ਜੀ, ਕੀ ਹਾਲ ਚਾਲ? ਠੀਕ ਠਾਕ ਯਾਰ। ਮੈਂ ਆਇਆ ਕਿਰਾਇਆ ਲਵਣ, 5-6 ਮਹੀਨੇ ਹੋ ਗਏ, ਤੁਸੀਂ ਹਜੇ ਤੀਕਰ ਮੈਨੂੰ ਕਿਰਾਇਆ ਨਹੀਂ ਦਿੱਤਾ। ਕਿਰਾਇਆ ਦੇਵੋ। ਕਿਹੜੀ ਚੀਜ਼ ਦਾ ਕਿਰਾਇਆ? ਮਕਾਨ ਤੁਹਾਨੂੰ ਕਿਰਾਏ ਤੇ ਦਿੱਤਾ ਹੋਇਆ ਭਾਈ ਜਾਨ, ਕਿਰਾਇਆ ਦੇਵੋ। ਕੋਈ ਕਿਰਾਇਆ ਸ਼ਿਰਾਇਆ ਕਾਇਆ ਨਹੀਂ ਭਾਈ, ਮੈਂ ਕਿਰਾਇਆ ਅੱਜ ਲੈ ਕੇ ਬੈਠਾ ਭਾਈ, ਕਿਰਾਇਆ ਅੱਜ ਮੈਂ ਲੈ ਕੇ ਬੈਠਾ। ਕਿਰਾਇਆ ਕਿਰਾਇਆ ਕਾਇਆ ਨਹੀਂ, ਕੱਢੋ ਕੱਢੋ ਕਿਰਾਇਆ, ਕੱਢੋ ਕਿਰਾਇਆ। ਕਿਰਾਇਆ ਤੇ ਹੋ ਜਾ, ਅੱਛੀ ਹਾਲਤ ਨਾਲ ਦੇ ਕੇ ਤੈਨੂੰ ਐਕਸਪ੍ਰੈਸ ਵਾ ਦੇਵੋ। ਦੇਵ ਕਿਰਾਇਆ ਆ ਜਾ ਮੁੰਡਿਓ, ਕਿਰਾਇਆ ਦੇਵੋ। ਵੱਡਾ ਤੂੰ ਕਿਰਾਇਆ ਦਾ, ਕਿਰਾਇਆ ਕੱਢੋ, ਚੱਲ ਚੱਲ ਕਿਰਾਇਆ ਕੱਢੋ। ਵਾਲੇਕੁਮ ਅਸਲਾਮ, ਕੀ ਹਾਲ ਹੈ? ਠੀਕ ਠਾਕ। ਕਿਵੇਂ ਪਰੇਸ਼ਾਨ ਹੋਇਆ ਤੈਂ? ਬੜੇ ਮਕਾਨ ਦਿੱਤਾ ਹੋਇਆ ਸੀ ਕਿਰਾਏ ਤੇ, ਅੱਛਾ, ਤੇ ਕਿਰਾਇਆ ਲਵਣ ਗਈਆਂ ਤੇ ਮੈਂ ਆਖਿਆ 5-6 ਮਹੀਨੇ ਹੋ ਗਏ ਕਿਰਾਇਆ ਤੇ ਦੇਵੋ, ਉਹਨਾਂ ਮੈਨੂੰ ਮਾਰ ਕੁੱਟ ਕੇ ਤੇ ਗੱਲ ਬਜਾ ਛੋੜਿਆ। ਚਲੋ ਕੋਈ ਗੱਲ ਨੀ, ਪਰੇਸ਼ਾਨ ਨਾ ਹੋ, ਇੱਕ ਬੰਦਾ ਹੈ ਆਪਣਾ, ਹਾਂਜੀ ਠੀਕ ਹੈ, ਉਸ ਅੱਗੇ 2-3 ਮਕਾਨ ਖਾਲੀ ਕਰਾਏ, ਅੱਛਾ, ਆਪਾਂ ਉਹਦੇ ਕੋਲ ਬਹਿੰਦੇ ਹਾਂ, ਮੰਨ ਕੇ ਤੇ ਤੇਰੇ ਗੱਲ ਕਰੇ ਨੇ, ਤੇਰਾ ਮਕਾਨ ਹੀ ਖਾਲੀ। ਆ ਚੱਲ ਯਾਰ, ਇਹ ਤਾਂ ਮੇਰੀ ਇਮਦਾਦ ਕਰ ਥੋੜੀ, ਚਲ ਆ ਚੱਲ। ਤੇਰਾ ਆ ਗਿਆ ਹੁਣ, ਅੱਛਾ ਠੀਕ ਹੈ, ਤੇ ਮੈਂ ਤੈਨੂੰ ਉਹਨਾਂ ਨਾਲ ਮਿਲਾਂ। ਚੱਲ ਮਲਾ ਮਲਾ ਮਲਾ। ਕੋਏ ਕਿਵੇਂ ਆਇਓ? ਅਸਲਾਮੁ ਅਲੈਕੁਮ ਜੀ। ਆਪਣੇ ਉਸਤਾਦ ਨੂੰ ਭੇਜ ਓਏ। ਕੀ ਆ ਕੰਮ ਹੈ? ਉਸਤਾਦ ਨਾਲ ਤੇਰੇ ਨਾਲ ਕੰਮ ਹੈ। ਉਸਤਾਦ ਜੀ, ਦੋ ਬੰਦੇ ਮਿਲਣ ਆਏ। ਅੱਛਾ, ਆਮਦਾ ਪੀਆ? ਆਮਦਾ ਪੀਆ ਉਸਤਾਦ। ਅੱਛਾ ਜੀ। ਕਿਰਾਇਆ ਤੇ ਦੇਵੋ, ਅੱਛਾ, ਉਹਨਾਂ ਮੈਨੂੰ ਮਾਰ ਕੁੱਟ ਕੇ ਤੇ ਗੱਲ ਛੋੜਿਆ। ਅੱਛਾ, ਹਾਂ, ਹੋ ਗਈ ਸੀ ਕੰਮ ਤੁਹਾਡਾ? ਹੋ ਗਈ ਸੀ। ਸਾਡੇ ਹੁੰਦੇ ਆ ਤੇਰਾ ਮਕਾਨ ਖਾਲੀ ਨਾ ਕਰਨ, ਕਿਹੜਾ ਵੱਡਾ ਬਦਮਾਸ਼ ਆ ਗਿਆ ਯਾਰ, ਤੁਹਾਡੀ ਮਿਹਰਬਾਨੀ, ਮੇਰਾ ਮਕਾਨ ਖਾਲੀ ਕਰਾ ਦੇ। ਤੇਰਾ ਮਕਾਨ ਖਾਲੀ ਹੋ ਗਈ ਸੀ? ਉਹ ਕੀਮਤ ਸ਼ੀਮਤ ਕੋ ਕਿਤਨੀ ਲੱਗੀ? ਕੀਮਤ ਲੱਗ ਸੀ 60,000। ਨਹੀਂ ਯਾਰ, ਗਰੀਬ ਬੰਦਾ ਯਾਰ, ਤੈਨੂੰ ਮੋੜ ਅਸਾ ਦਸੇਨੇ ਆ, ਸਿਰ ਪੜਵੈਸੇ, ਅੱਛਾ, ਉਹਦਾ ਲੱਗ ਸੀ 20,000। ਅੱਛਾ, ਲੱਤਾਂ ਤੁੜਵੈਸੇ, ਉਹਦਾ ਲੱਗ ਸੀ 30,000। ਅੱਛਾ, ਬਾਹਾਂ ਤੁੜੈਸੇ, ਉਹਦਾ ਲੱਗ ਸੀ 10,000। ਉਂਝ ਮਰਾਵਣਾ ਯਾਰ, ਮੋੜ 1,00,000 ਰੁਪਈਆ ਲੱਗ ਸੀ ਯਾਰ। ਯਾਰ ਕੋਈ ਇੰਜ ਕਰੋ, ਤੁਸੀਂ ਯਾਰ ਉਹਨਾਂ ਨੂੰ ਨਾ ਇੰਨੇ ਨਾ ਮਾਰ ਕੁੱਟ ਕੇ ਨਾ ਕੋਈ ਉਹਨਾਂ ਦੀਆਂ ਲੱਤਾਂ ਤੋੜਨੀਆਂ, ਅੱਛਾ, ਤੇ ਨਾ ਕੋਈ ਉਹਨਾਂ ਦੀਆਂ ਬਾਹਾਂ ਤੋੜਨੀਆਂ। ਤੁਸੀਂ ਇੰਜ ਕਰੋ, ਤੁਸੀਂ ਸਿਰਫ ਉਹਨਾਂ ਨੂੰ ਨਾ ਇੰਨੇ ਡਰਾ ਧਮਕਾ ਕੇ ਨਾ ਇੰਜ ਥੋੜਾ ਬਹੁਤ ਡਰਾ ਡਰੂ ਕੇ ਉਹਨਾਂ ਨੂੰ ਭਾਈ ਮੇਰੇ ਮਕਾਨ ਤੇ ਪਜਾ ਦੇਵੋ। ਮੋੜ ਲੱਗ ਸੀ 10,000 ਰੁਪਏ, ਬਹੁਤ ਜ਼ਿਆਦਾ ਯਾਰ, ਘੱਟ ਕਰ। ਕਿਤਨਾ ਗੱਡ ਕਰੀਏ? ਤੂੰ ਦੱਸ ਚਾ ਯਾਰ, ਯਾਰ 5,000 ਦੇ ਚਾ, ਹੋਰ ਗੱਡ ਕਰ ਯਾਰ। ਹਜ਼ਾਰ ਵੀ ਦੇ ਚਾ? ਨਹੀਂ, ਹਜ਼ਾਰ ਇੰਜ ਕਰ, ਮੁਕਦੀ ਮੁਕਾ, ਆ ਰੁਪਈਏ ਲੈ, 50,000 ਰੁਪਈਏ ਲੈ ਲੈ ਤੇ ਮੇਰਾ ਕੰਮ ਕਰ ਦੇ। 50,000 ਰੁਪਈਏ ਬੰਦੇ ਕੁਟਾਵਣੇ? ਹਾਂ ਹਾਂ, 50,000 ਰੁਪਈਏ। ਚਲੀਏ ਮੁੜ, ਮੰਨ ਕੇ ਆਪਾਂ ਮਕਾਨ ਸ਼ਕਾਨ ਖਾਲੀ ਕਰਾ ਵੀ ਉਸਤਾਜੀ। ਮਕਾਨ ਆ ਗਈ ਉਦਾ, ਆਇਆ ਜੀ ਆਪਾਂ ਖਾਲੀ ਕਰਾ ਕੇ ਵੰਜਣਾ। ਠੀਕ ਹੈ ਨਾ, ਮੈਂ ਤੇਰੇ ਨਾਲ ਆ। ਵੇਖ ਲਾ ਚੌਕੀਦਾਰ ਕੀ ਜਾ ਖਲੋਤੇ, ਕੋਈ ਜੇ ਆਮ ਜਿਹਾ ਬੰਦੇ ਹੋ ਗਿਆ। ਚੱਲ ਮੋੜ, ਚੱਲ ਮੋੜ, ਚੱਲ।
ਬਾਹਰ ਨਿਕਲੋ ਮਕਾਨ ਖਾਲੀ ਕਰਾਵਣਾ ਕੀ ਆ ਆ ਮਕਾਨ ਸੁਣਿਆ ਤੁਸੀਂ ਕਬਜ਼ਾ ਕੀਤੀ ਖੜੇ ਹੋ ਹਾਂ ਖਾਲੀ ਕਰਾਉਣਾ ਖਾਲੀ ਕਰੋ ਮਿੰਟ ਮਾਰੋ ਮਿੰਟ ਮਾਰੋ ਖਾਲੀ ਕਰੋ ਮਿੰਟ ਮਾਰੋ ਖਾਲੀ ਕਰੋ ਭਾਈ ਇੱਕ ਬੰਦਾ ਆਵਣ ਅੱਛਾ ਖਾ ਖਲੋ ਠੀਕ ਹੈ ਚਾਹ ਪਾਣੀ ਪਵਾਈ ਨੇ ਚਾਹ ਪਾਣੀ ਮੈਂ ਪੀਸਾ ਪਹਿਲੇ ਮੈਂ ਪੀਸਾ ਸਾਜੀ ਮੈਂ ਪਹਿਲੇ ਪੀਸਾ ਮਕਾਨ ਖਾਲੀ ਅੰਦਰ ਇੱਕ ਬੰਦੇ ਦੀ ਠੀਕ ਹੈ ਬਿਰਾਵਾ ਕੋਲ ਪੁੱਛਿਆ ਉਹਨਾਂ ਆਖਿਆ ਇੱਕ ਬੰਦਾ ਆ ਬਣ ਜੇ ਚਾਹ ਬੜੀ ਕਮਾਲ ਦੀ ਆਈ ਅੱਛਾ ਕੀ ਆਇਆ ਮੈਂ ਮੰਜਾ ਮੋ ਪੀ ਜਾ ਨਹੀਂ ਮੈਂ ਤੂੰ ਰੁਕ ਮੈਂ ਵੈਸਾ ਚੱਲ ਤੂੰ ਪੀ ਜਾ ਤੂੰ ਪੀ ਜਾ ਵਾ ਤੂੰ ਪੀ ਜਾ ਓ ਚਾ ਦਿਓ ਉਸਤਾਜੀ ਮੈਂ ਚਾਹ ਪੀ ਆਇਆ ਅੱਛਾ ਵਾਟਰ ਪਰੂਫ ਵਾਲਿਆਂ ਦੀ ਚਾਹ ਅੱਛਾ ਤੂੰ ਸਮਝ ਜੋ ਤੂੰ ਸਹੀ ਪੀ ਆ ਮੁੱਕ ਵਈ ਸੀ ਜਲਦੀ ਟੁਰੋ ਮੈਨੂੰ ਕੋਈ ਦਾਰੇ ਕਾਲਾ ਲੱਗਦਾ ਹੈ ਉਸਤਾਜੀ ਚਾਹ ਸਾਡੀ ਜਿਹੜੀ ਹੈ ਬੜੀ ਟੈਟ ਚਾਹ ਹੈ ਅੱਛਾ ਟੋਰ ਉਸਤਾਜੀ ਟੋਰ ਪੀ ਆ ਉਸਤਾਜੀ ਚਲੋ ਅਬ ਨਿਓ ਚਾਹ ਇੱਥੇ ਚਾਹ ਕੋਈ ਨਹੀਂ ਓਏ ਨਹੀਂ ਹੋਰ ਮੇਰੀ ਕਹੋਦੀ ਤੋਬਾ ਮੈਂ ਚਾ ਜ਼ਿੰਦਗੀ ਚ ਲੱਭੀ ਸਾ ਮਕਾਨ ਹੀ ਨਹੀਂ ਖਾਲੀ ਕਰਵਾਇਆ ਵੇਖਿਆ ਤਾਂ ਕੋਈ ਨੀ ਮੈਨੂੰ ਮਾਰ ਲਿਆ ਮਾਰ